ਮੇਰਾ ਨਾਮ ਹੈ ਜੀ ਸਤਨਾਮ ਸਿੰਘ। ਆਪਾਂ ਦੇਖ ਰਹੇ ਹਾਂ ਚਾਲ ਹੋਲਾਂ ਵਾਲੀ YouTube ਚੈਨਲ। ਅੱਜ ਦੀ ਜਿਹੜੀ ਵੀਡੀਓ ਹੈਗੀ ਆ, ਇਹ ਇੱਕ ਕਾਰ ਐਂਪਲੀਫਾਇਰ ਆ। ਕਾਰ ਐਂਪਲੀਫਾਇਰ ਨੂੰ AC ਸਪਲਾਈ ਜਾਣੀ ਕਿ 220 ਵੋਲਟ ਘਰ ਦੀ ਜਿਹੜੀ ਬਿਜਲੀ ਉੱਤੇ ਆਪਾਂ ਕਿਸ ਤਰ੍ਹਾਂ ਕਨੈਕਟ ਕਰਨਾ, ਕਿਸ ਤਰ੍ਹਾਂ ਚਲਾਉਣਾ, ਉਹਦੇ ਬਾਰੇ ਵੀਡੀਓ ਆ। ਇਹਦੇ ਨਾਲ ਦੀ ਵੀਡੀਓ ਤੁਹਾਨੂੰ ਵੀਰੇ YouTube 'ਤੇ ਨਹੀਂ ਮਿਲੂਗੀ। ਇਸ ਤੋਂ ਬਾਅਦ ਬਹੁਤ ਵੀਡੀਓ ਕਾਪੀ ਹੋਣਗੀਆਂ, ਤੁਸੀਂ ਧਿਆਨ ਰੱਖਣਾ। ਅੱਜ ਦੀ ਵੀਡੀਓ ਵੀਰੇ ਇਹ ਜਿਵੇਂ V12 ਆਪਣੇ ਕੋਲ 2 ਚੈਨਲ ਐਂਪ ਆ, ਇਸ ਨੂੰ ਆਪਾਂ ਘਰ ਵਾਲੀ AC ਸਪਲਾਈ 'ਤੇ ਕਿਸ ਤਰ੍ਹਾਂ ਚਲਾਉਣਾ, ਉਹਦੇ ਬਾਰੇ ਆਪਾਂ ਪੂਰੀ ਜਾਣਕਾਰੀ ਹਾਸਲ ਕਰਾਂਗੇ। ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਆਏ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਵਧੀਆ ਲੱਗੀ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਵੀਰੋ। ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇਹ ਕਾਰ ਦਾ ਐਂਪ ਆ 2 ਚੈਨਲ, ਜਿਹੜਾ ਕਿ ਇੱਕ ਬੰਦ ਹੈਗਾ V12, ਆਮ ਹੀ ਮਾਰਕੀਟ ਦੇ ਵਿੱਚੋਂ ਮਿਲ ਜਾਂਦਾ। ਪ੍ਰਾਈਜ਼ ਇਹਦਾ ਅਲੱਗ-ਅਲੱਗ ਕੁਛ ਵੱਧ ਘੱਟ ਹੈਗੇ ਆ। ਚਲੋ ਆਪਾਂ ਪ੍ਰਾਈਜ਼ ਬਾਰੇ ਨਹੀਂ, ਤਕਰੀਬਨ ਸਾਰੇ ਵੀਰਾਂ ਨੂੰ ਪਤਾ ਹੀ ਹੈਗਾ ਪ੍ਰਾਈਜ਼ ਜੋ ਵੀ ਆ। ਅਤੇ ਇਹ ਜਿਹੜਾ ਐਂਪ ਆਮ ਆਪਣੀਆਂ ਜਿਹੜੀਆਂ ਕਾਰ ਸਟੀਰੀਓ ਜਾਂ ਕਾਰ ਅਸੈਸਰੀ ਦੀਆਂ ਦੁਕਾਨਾਂ, ਉਹਨਾਂ ਤੋਂ ਵੀ ਮਿਲ ਜਾਂਦਾ। ਇਹਨੂੰ ਆਪਾਂ ਪੂਰਾ ਬੰਦ ਹੈਗਾ ਪੈਕਿੰਗ ਦੇ ਵਿੱਚ। ਇਸ ਨੂੰ ਖੋਲਾਂਗੇ, ਕਿਉਂ ਖੁੱਲ੍ਹੇ ਨੂੰ ਤਾਂ ਮੇਰੇ ਕੋਲ ਓਪਨ ਪੁਰਾਣਾ ਐਂਪ ਵੀ ਪਿਆ ਸੀ, ਪਰ ਮੈਂ ਨਹੀਂ ਚਾਹੁੰਦਾ ਵੀ ਵੀਰਾਂ ਨੂੰ ਕੋਈ ਸਮਝ ਨਾ ਆਵੇ ਵੀਡੀਓ ਦੇ ਵਿੱਚ। ਪੂਰੀ ਤਰ੍ਹਾਂ ਸਮਝਾਉਣ ਦੀ ਖਾਤਰ ਮੈਂ ਬਿਲਕੁਲ ਨਵਾਂ ਐਂਪ ਲੈ ਰਿਹਾ ਜੀ। ਇਹ ਦੇਖੋ ਸੀਲ ਲੱਗੀ ਵੀ ਆ। ਸੀਲ ਨੂੰ ਆਪਾਂ ਖੋਲ੍ਹ ਲਾਂਗੇ। ਖੋਲ੍ਹਣਾ ਕੱਟਣਾ ਹੀ ਪਊ। ਉਸ ਤੋਂ ਬਾਅਦ ਇਹਦਾ ਜਿਹੜਾ ਟੌਪ ਆ, ਇਹਨੂੰ 4 ਸਕਰੀਊ ਲੱਗੇ ਆ ਥੱਲੇ, ਉਹ ਉਤਾਰ ਲਾਂਗੇ ਆਪਾਂ। ਸਕਰੀਊ ਖੋਲ੍ਹ ਕੇ ਟੌਪ ਨੂੰ ਲਾ ਦਾਂਗੇ। ਇਹ ਫਰੰਟ ਹੈ ਜੀ ਇਹਦਾ। ਇਹ ਦੇਖੋ। ਬਾਕੀ ਜਿਹੜੇ ਵੀਰੇ ਇਹਦੇ ਸੈਕਸ਼ਨ ਬਾਰੇ ਨਹੀਂ ਜਾਣਦੇ ਵੀ ਇਹਦੇ ਵਿੱਚ ਕੀ ਹੁੰਦਾ, ਕਿਸ ਤਰ੍ਹਾਂ ਹੁੰਦਾ, ਜੇ ਕੋਈ ਆਪਾਂ ਨੂੰ ਕਮੈਂਟ ਦੇ ਜ਼ਰੀਏ ਪੁੱਛਣਾ ਚਾਹੁੰਦੇ ਆ ਤਾਂ ਪੁੱਛ ਸਕਦੇ ਆ। ਫਿਰ ਆਪਾਂ ਉਹਦੇ ਉੱਤੇ ਵੀਡੀਓ ਬਣਾ ਦਾਂਗੇ ਪੂਰਾ ਕਾਰ ਐਂਪਲੀਫਾਇਰ ਦੇ ਵਿੱਚ ਕੀ ਹੁੰਦਾ, ਕਿਸ ਤਰ੍ਹਾਂ ਕੰਮ ਹੁੰਦਾ, ਉਹਦੇ ਬਾਰੇ। ਜੇ ਕਿਸੇ ਵੀਰ ਨੂੰ ਜਾਣਕਾਰੀ ਚਾਹੀਦੀ ਤਾਂ ਆਪਾਂ ਨੂੰ ਕਮੈਂਟ ਦੇ ਜ਼ਰੀਏ ਦੱਸ ਦੇਵੇ, ਫਿਰ ਆਪਾਂ ਉਹਦੇ ਉੱਤੇ ਵੀਡੀਓ ਬਣਾ ਦਾਂਗੇ। ਠੀਕ ਹੈ ਜੀ। ਲਓ ਹੁਣ ਆਪਾਂ ਇਹਨੂੰ ਖੋਲ੍ਹ ਦਿੱਤਾ। ਖੋਲ੍ਹਣ ਦੇ ਬਾਅਦ ਆਪਣੇ ਸਾਹਮਣੇ ਜਿਹੜੀ ਚੀਜ਼ ਆਈ ਉਹ ਤੁਸੀਂ ਦੇਖ ਹੀ ਰਹੇ ਹੋ। ਇਹ ਹੈਗਾ ਜੀ ਖੋਲ੍ਹਣ ਤੋਂ ਬਾਅਦ ਇਹਦੀ ਸੈਕਸ਼ਨ 494 IC ਲੱਗਾ ਹੋਇਆ ਜੀ। ਇਹ 2 ਫਿਲਟਰ ਆ, ਇਹ ਡਾਇਡ ਆ, ਇੱਕ ਕੋਇਲ ਆ। ਕੋਇਲ ਦੇ ਨਾਲ ਮੌਸਫਿਟ ਆ, ਜਿਹੜੇ ਸਪਲਾਈ ਨੂੰ 12 ਵੋਲਟ ਤੋਂ 50 ਵੋਲਟ ਸਪਲਾਈ ਬਣਦੀ ਇਹਦੇ ਵਿੱਚ। ਜਿਹੜਾ ਵੀ ਕਾਰ ਐਂਪਲੀਫਾਇਰ ਹੈਗਾ ਉਹ 12 ਵੋਲਟ ਬੈਟਰੀ 'ਤੇ ਚੱਲਦਾ, ਪਰ ਜਿਹੜੀ ਉਹਦੇ ਅੰਦਰਲੀ ਸਪਲਾਈ ਹੈਗੀ ਆ ਨੈਗੇਟਿਵ ਪੋਜ਼ੀਟਿਵ 25025 ਬਣਦੀ ਹੈ। ਇਹ ਤਾਂ ਸਾਰੇ ਵੀਰ ਜਾਣਦੇ ਹੀ ਆ। ਇਹ ਜਿਹੜੇ ਇਹਦੇ ਕਨੈਕਟਰ ਹੈਗੇ ਆ, ਬ੍ਰਿਜ ਸਰਕਟ ਜਾਂ ਸਟੀਰੀਓ, ਇਹ ਨੈਗੇਟਿਵ ਪੋਜ਼ੀਟਿਵ 12 ਵੋਲਟ। ਔਰ ਰਿਮੋਟ ਜਿਹੜੀ ਵਿਚਾਲੜੀ ਤਾਰ ਆ ਸਟੀਰੀਓ ਤੋਂ ਆ ਕੇ ਲੱਗਦੀ ਹੁੰਦੀ ਹੈ। ਮੰਨ ਲਓ ਸਟੀਰੀਓ ਆਨ ਹੁੰਦਾ ਅਤੇ ਐਂਪ ਆਨ ਹੁੰਦਾ। ਸਭ ਤੋਂ ਪਹਿਲਾਂ ਆਪਾਂ ਇਹਨੂੰ ਦੇਵਾਂਗੇ 12 ਵੋਲਟ ਸਪਲਾਈ। ਇਹ ਮੇਰੇ ਕੋਲ ਇੱਕ ਗਰਾਊਂਡ ਵਾਇਰ ਹੈ ਜੀ, ਪਿੱਛੋਂ ਇਨਵਰਟਰ ਤੋਂ ਮੇਰੀ ਤਾਰ ਪਾਈ ਵੀ ਹੈ ਬੈਟਰੀ ਤੋਂ। ਇਹ ਪਹਿਲਾਂ ਆਪਾਂ ਚਲਾ ਕੇ ਦੇਖਾਂਗੇ, ਫਿਰ ਉਸ ਤੋਂ ਬਾਅਦ ਆਪਾਂ ਬਿਜਲੀ ਦੇ ਕਰਨ ਬਾਰੇ ਇਹਦੇ ਵਿੱਚੋਂ ਆਪਾਂ ਕਨੈਕਸ਼ਨ ਚੱਕਣੇ ਆ, ਨੈਗੇਟਿਵ ਔਰ ਪੋਜ਼ੀਟਿਵ ਵੋਲਟੇਜ ਕਿੱਥੋਂ ਚੱਕਣੇ ਆ, ਉਹਦੇ ਬਾਰੇ ਆਪਾਂ ਪੂਰਾ ਸਿੱਖਾਂਗੇ। ਇਹ ਦੇਖੋ, ਪਹਿਲਾਂ ਮੈਂ ਇਹਦੇ ਵਿੱਚ ਗਰਾਊਂਡ ਵਾਇਰ ਜਿਹੜੀ ਆ ਉਹ ਫਿੱਟ ਕਰਤੀ ਆ। ਹਮੇਸ਼ਾ ਜਦੋਂ ਵੀ ਆਪਾਂ ਕੋਈ ਵੀ ਐਂਪਲੀਫਾਇਰ ਲਾਉਣਾ, ਕਾਰ ਐਂਪਲੀਫਾਇਰ ਲਾਉਣਾ ਜਾਂ ਟਰੈਕਟਰ 'ਤੇ ਐਂਪਲੀਫਾਇਰ ਲਾਉਣਾ, ਸਭ ਤੋਂ ਪਹਿਲਾਂ ਉਹਨੂੰ ਅਰਥ ਦੇਣਾ ਜ਼ਰੂਰੀ ਹੈ। ਪਹਿਲਾ ਕੰਮ ਉਹਨੂੰ ਅਰਥ ਲਾਉਣਾ ਜ਼ਰੂਰੀ ਆ, ਗਰਾਊਂਡ ਜਿਹਨੂੰ ਆਪਾਂ ਕਹਿ ਦਿੰਦੇ ਅਰਥ ਨੂੰ। ਦੂਸਰੀ ਤਾਰ ਇਹ ਹੈਗੀ ਹੈ ਜੀ ਆਪਣੇ ਕੋਲ 12 ਵੋਲਟ। ਨਾਲ ਇੱਕ ਇਹਦੇ ਨਾਲ ਮੈਂ ਹੋਰ ਤਾਰ ਪਤਲੀ ਜੋੜ ਲਈ 1 mm ਦੀ। ਉਹ ਜਿਹੜੀ ਆਪਣੀ ਸਟੀਰੀਓ ਤੋਂ ਤਾਰ ਆਉਂਦੀ ਆ ਸਵਿੱਚ ਵਾਲੀ, ਉਹਦੇ ਵਾਸਤੇ ਆਪਾਂ ਇੱਥੋਂ ਹੀ ਕੰਮ ਲਾਵਾਂਗੇ, ਕਿਉਂ ਆਪਾਂ ਸਟੀਰੀਓ ਤਾਂ ਹੁਣ ਲਾ ਨਹੀਂ ਰਹੇ, ਆਪਾਂ ਤਾਂ ਚਲਾ ਕੇ ਦੇਖਣਾ। ਇਹ ਦੇਖੋ, ਇਹ ਜਿਹੜੀ ਤਾਰ ਹੈਗੀ ਆ ਇਹ ਆਪਾਂ ਵਿਚਾਲੇ ਲਗਾ ਦੇਣੀ ਆ। ਇਹਨਾਂ ਧਿਆਨ ਰੱਖਣਾ, ਇਹ 12 ਵੋਲਟ ਸਪਲਾਈ ਤੋਂ ਲੱਗਣੀ ਹੈ, ਗਰਾਊਂਡ ਤੋਂ ਨਹੀਂ ਲੱਗਣੀ ਜੀ। ਠੀਕ ਹੈ। ਹੁਣ ਇਹ ਆਪਾਂ ਇਹ ਦੇਖਦੇ ਹਾਂ। ਇਹ ਦੇਖੋ ਇੰਡੀਕੇਟਰ ਜਿਹੜੀ ਇਹਦੀ ਪਾਵਰ ਆ ਚੁੱਕੀ ਆ। ਹੁਣ ਇਹ ਹੈਗਾ ਆਪਣੇ ਕੋਲੇ ਐਂਪ ਦਾ ਸਰਕਟ। ਸਭ ਤੋਂ ਪਹਿਲਾਂ ਆਪਾਂ ਨੂੰ ਲੋੜ ਪਊਗੀ ਸਪਲਾਈ ਜਾਣਨ ਦੀ, ਵੀ ਇਹਦੀ ਪੋਜ਼ੀਟਿਵ ਸਪਲਾਈ ਕਿੱਥੇ ਆ, ਨੈਗੇਟਿਵ ਕਿੱਥੇ ਆ। ਜਿਹੜੀਆਂ 2 ਟਰਾਂਜਿਸਟਰਾਂ ਲੱਗੀਆਂ ਹੈਗੀਆਂ, ਟਰਾਂਜਿਸਟਰਾਂ ਦਾ ਸੈਂਟਰ ਜਿਹੜਾ ਇੱਕ ਦਾ ਨੈਗੇਟਿਵ ਹੋਊਗਾ, ਇੱਕ ਦਾ ਪੋਜ਼ੀਟਿਵ ਹੋਊਗਾ ਸਪਲਾਈ ਦੇ ਵਿੱਚ। ਆਪਾਂ ਜਿਹੜਾ ਆਪਣਾ ਮਲਟੀਮੀਟਰ ਹੈਗਾ ਇਹਨੂੰ 200 ਵੋਲਟੇਜ 'ਤੇ ਕਰ ਲੈਣਾ, ਕਿਉਂ ਮੇਰੇ ਕੋਲ ਉਸ ਤੋਂ ਛੋਟੀ ਆਪਸ਼ਨ ਹੈਗੀ 20 ਵੋਲਟ।
20 ਵੋਲਟ ਤੇ ਤਾਂ ज़्यादा सप्लाई है, 200 ਤੇ ਕਰਾਂਗੇ। ਜਿਹੜਾ ਆਪਣਾ ਸਪੀਕਰ ਸੌਕਟ ਦਾ ਸੈਂਟਰ ਵਾਲੀ ਪਿੰਨ ਹੈਗੀ ਉਹ ਗਰਾਊਂਡ ਹੁੰਦੀ ਹੈ ਜੀ। ਉੱਥੋਂ ਗਰਾਊਂਡ ਚੱਕ ਲਿਆ। ਇਹ ਦੇਖੋ ਇੱਥੇ 25 ਵੋਲਟ ਸਪਲਾਈ ਜਿਹੜੀ ਆ ਪੋਜ਼ੀਟਿਵ ਸ਼ੋ ਹੋ ਰਹੀ ਹੈ। ਇੱਧਰਲੀ ਪਿੰਨ ਤੇ 25 ਵੋਲਟ ਨੈਗੇਟਿਵ ਸ਼ੋ ਹੋ ਰਹੀ ਹੈ। ਇਹ ਹੈਗੀ ਆ 25 ਦੂਣਾ 50। ਇਹ ਦੇਖੋ 52 ਵੋਲਟ ਹੀ ਇੱਥੇ ਬਣ ਰਹੇ ਆ। ਠੀਕ ਹੈ, ਇਹ ਗਰਾਊਂਡ ਤੋਂ ਵੀ ਉਹਨੇ ਬਣ ਰਹੇ ਆ, ਪਰ ਆਪਾਂ ਜਿਹੜਾ ਬਾਹਰਲਾ ਗਰਾਊਂਡ ਉਹ ਨਹੀਂ ਲੈਣਾ। ਜਦੋਂ ਆਪਾਂ ਗਰਾਊਂਡ ਵਰਤਣਾ, ਜਿਹੜਾ ਸਪੀਕਰ ਸੌਕਟ ਦਾ ਗਰਾਊਂਡ ਆ ਉਸ ਨੂੰ ਲੈ ਕੇ ਚੱਲਣਾ। ਠੀਕ ਹੈ, ਇਹ ਦੁਬਾਰਾ ਫਿਰ ਚੈੱਕ ਕਰਵਾ ਦਿੰਦੇ ਆ। 25 ਥੋੜ੍ਹਾ ਜਿਹਾ ਮੀਟਰ ਮੇਰੇ ਹੱਥ ਦੇ ਉਹਲੇ ਸੀ। ਆ ਦੇਖੋ 25 ਵੋਲਟੇਜ, ਇਹ 25 ਵੋਲਟੇਜ ਨੈਗੇਟਿਵ, ਇਹ ਪੋਜ਼ੀਟਿਵ। ਹੁਣ ਆਪਾਂ ਇੱਥੋਂ ਤਾਰਾਂ ਪਾ ਕੇ ਚੱਲਾਂਗੇ। ਇਹ ਲਓ ਜੀ, ਇਹ ਆਪਾਂ ਵੋਲਟੇਜ ਚੈੱਕ ਕਰ ਲਈ ਆ। ਆਪਾਂ ਨੂੰ 2 ਤਾਰਾਂ ਦੀ ਲੋੜ ਪਊਗੀ, ਤਿੰਨਾਂ ਦੀ। ਇੱਕ ਗਰਾਊਂਡ ਵਾਸਤੇ, ਇੱਕ ਪੋਜ਼ੀਟਿਵ। ਇਹ 3 ਅਲੱਗ-ਅਲੱਗ ਕਲਰ ਜਿਹੜੇ ਹੈਗੇ ਆ ਆਪਾਂ ਤਾਰਾਂ ਦੇ ਲੈ ਲੈਣੇ ਆ, ਕਿਉਂ ਆਪਾਂ ਨੂੰ ਬਾਹਰ ਪਤਾ ਲੱਗਦਾ ਰਹੇ, ਬਾਅਦ ਦੇ ਵਿੱਚ ਭੁਲੇਖਾ ਨਾ ਪਵੇ ਤਾਰ ਉਲਟ ਪੁਲਟ ਦਾ। ਇਹ ਦੇਖੋ, ਬਾਕੀ ਗਰਾਊਂਡ ਚੈੱਕ ਕਰਨਾ ਤੁਸੀਂ ਗਰਾਊਂਡ ਵੀ ਚੈੱਕ ਕਰ ਸਕਦੇ ਹੋ। ਹੁਣ ਆਪਾਂ ਸਭ ਤੋਂ ਪਹਿਲਾਂ ਇਹਦੀ ਤਾਰ ਜਿਹੜੀ ਆ ਉਤਾਰ ਦਾਂਗੇ, ਜਾਣੀ ਕਿ ਅੰਦਰ ਜਿਹੜੀ ਸਪਲਾਈ ਆ ਨਹੀਂ ਸ਼ਾਰਟ ਹੋ ਸਕਦੀ ਆ। ਲਾਉਣ ਤੋਂ ਪਹਿਲਾਂ ਤਾਰਾਂ ਆਪਾਂ ਉਹ ਸਪਲਾਈ ਜਿਹੜੀ ਹੈਗੀ ਆ ਰਿਮੋਟ ਵਾਲੀ ਤਾਰ ਉਹ ਆਪਾਂ ਉਤਾਰ ਦਿੱਤੀ ਹੈ, ਸਟੀਰੀਓ ਵਾਲੀ ਜਿਹੜੀ ਲੱਗੀ ਸੀ। ਹੁਣ ਇਹਦੇ ਵਿੱਚ ਇਹ ਦੇਖੋ, ਇਸ ਪੈਨ ਨੂੰ ਉਸ ਦੀ ਨਾਲ ਦੀ ਪੈਨ ਨੂੰ ਨਾ ਮਾਤਰ ਜੀ ਪੇਸਟ ਲਗਾ ਲਓ, ਇੱਕ ਉੱਪਰੋਂ ਪੋਲਿਸ਼ ਤੇ ਥੋੜ੍ਹਾ ਟੱਚ ਹੋ ਜੇ, ਤਾਂ ਕਿ ਉਸ ਤੋਂ ਬਾਅਦ ਆਪਾਂ ਕਨੈਕਸ਼ਨ ਆਪਣਾ ਜਿਹੜਾ ਹੈਗਾ ਸੋਲਡਰ ਦਾ ਉਹ ਵਧੀਆ ਢੰਗ ਨਾਲ ਹੋ ਸਕੇ। ਇੱਕ ਤੀਸਰਾ ਇਹ ਜੈਂਪਰ ਆ, ਮੈਨੂੰ ਤਾਂ ਪਤਾ ਹੈ, ਵੈਸੇ ਆਪਾਂ ਚੈੱਕ ਕਰਨਾ ਚੈੱਕ ਵੀ ਕਰ ਲੈਂਦੇ ਹਾਂ। ਇਹ ਜਿਹੜਾ ਜੈਂਪਰ ਹੈ ਗਰਾਊਂਡ ਦਾ ਹੈਗਾ। ਤੀਸਰੀ ਤਾਰ ਆਪਾਂ ਉੱਥੋਂ ਲਗਾ ਦਾਂਗੇ। ਚਲੋ ਜੀ, ਸਭ ਤੋਂ ਪਹਿਲਾਂ ਆਪਾਂ ਥੋੜ੍ਹਾ ਸੋਲਡਰ ਕਰ ਲਈਏ ਇਹਨਾਂ ਨੂੰ, ਪਿੰਨਾਂ ਨੂੰ, ਤਾਂ ਕਿ ਜਿਹੜੀ ਆਪਣੀ ਤਾਰ ਆ ਉਹ ਆਸਾਨੀ ਨਾਲ ਲੱਗ ਸਕੇ। ਸੋਲਡਰ ਕਰਨ ਤੋਂ ਪਹਿਲਾਂ ਥੋੜ੍ਹਾ ਜਿਹਾ ਪੇਸਟ ਜਿਵੇਂ ਤੁਹਾਨੂੰ ਦੱਸਿਆ ਲਗਾ ਕੇ। ਵੈਸੇ ਤਾਂ ਸੋਲਡਰ ਵਾਇਰ ਦੇ ਵਿੱਚ ਹੀ ਪੇਸਟ ਹੁੰਦੀ ਆ, ਪਰ ਕੁਛ ਆਪਾਂ ਨੂੰ ਇੱਥੇ ਐਕਸਟਰਾ ਲਗਾਉਣੀ ਪਊਗੀ ਤਾਂ ਕਿ ਪੱਕਾ ਹੋ ਸਕੇ, ਟਾਂਕਾ ਜਿਹੜਾ ਹੈਗਾ ਉਹ ਆਪਣਾ ਪੱਕਾ ਹੋ ਸਕੇ। ਪੇਸਟ ਦਾ ਕੰਮ ਸਿਰਫ ਇਹੀ ਹੁੰਦਾ, ਜਲਦੀ ਠੰਡਾ ਕਰਨਾ। ਇਹ ਜਿਵੇਂ ਤੁਹਾਨੂੰ ਦੱਸਿਆ ਹੀ, ਆਪਾਂ 3 ਰੰਗਾਂ ਦੀਆਂ ਤਾਰਾਂ ਲੈਣੀਆਂ ਜੀ। ਜਿਹੜੇ ਲਾਲ ਕਲਰ ਹੈਗੀ ਆ ਉਹ ਪੋਜ਼ੀਟਿਵ, ਜਿਹੜੀ ਨੀਲੀ ਹੈਗੀ ਉਹ ਨੈਗੇਟਿਵ, ਅਤੇ ਜਿਹੜੀ ਆਪਾਂ ਹਰੀ ਆ ਉਹ ਗਰਾਊਂਡ ਵਾਇਰ ਵਰਤਾਂਗੇ। ਇਹ ਭੁਲੇਖੇ ਨਾਲ ਲੱਗ ਚੱਲੀ ਸੀ ਜੀ। ਚਲੋ ਆਪਾਂ ਹੁਣ ਇਹ ਰੈੱਡ ਵਾਇਰ ਲਾਉਣੇ ਆ। ਇੱਥੇ ਧਿਆਨ ਰੱਖਣਾ ਵੀਰੇ, ਜਿਹੜੀ ਆਪਾਂ ਤੁਸੀਂ ਹੋਰ ਵੀ ਕਲਰ ਆਪਦੀ ਮਰਜ਼ੀ ਨਾਲ ਲਗਾ ਸਕਦੇ ਆ, ਪਰ ਉਹ ਤੁਹਾਡੇ ਦਿਮਾਗ ਦੇ ਵਿੱਚ ਹੋਵੇ ਵੀ ਕਿਹੜੀ ਵਾਇਰ ਇੱਥੇ ਲੱਗਣੀ ਹੈ। ਇਹ ਜਿਹੜੀ ਦੂਸਰੀ ਵਾਇਰ ਆਪਾਂ ਲਾਉਣੀ ਆ ਉਹ ਲਾਉਣੀ ਆ ਨੀਲੀ, ਪਰ ਮੈਂ ਹਰੀ ਲਾਉਣ ਲੱਗਾ, ਨੀਲੀ ਲਗਾਵਾਂਗੇ ਇੱਥੇ। ਇਹਨੂੰ ਉਤਾਰ ਕੇ ਵੀਡੀਓ ਬਣਾਉਂਦੇ ਜਲਦੀ ਦੇ ਵਿੱਚ ਥੋੜ੍ਹਾ ਇਹਨੂੰ ਉਤਾਰ ਦਿੰਦੇ ਆਪਾਂ। ਇੱਥੇ ਲਗਾਵਾਂਗੇ ਨੀਲੀ ਤਾਰ, ਕਿਉਂ ਅਰਥ ਵਾਸਤੇ ਆਪਾਂ ਗਰਾਊਂਡ ਕਰਨ ਵਾਸਤੇ ਘਰੇ ਵੀ ਸਪਲਾਈ ਦੇ ਵਿੱਚ ਹਰੀ ਵਾਇਰ ਹੀ ਵਰਤਦੇ ਹਾਂ। ਇਹ ਦੇਖੋ, ਇਹ 2 ਹੋ ਗਈਆਂ ਆਪਣੀਆਂ ਪੋਜ਼ੀਟਿਵ, 25 ਨੈਗੇਟਿਵ ਔਰ 25 ਪੋਜ਼ੀਟਿਵ। ਇਹ ਹੁਣ ਆਪਾਂ ਗਰਾਊਂਡ ਫਿਰ ਵੀ ਚੈੱਕ ਕਰ ਲੈਂਦੇ ਹਾਂ। ਉਹ ਜਿਹੜਾ ਜੈਂਪਰ ਹੈਗਾ ਗਰਾਊਂਡ ਦਾ, ਪਰ ਆਪਾਂ ਸਪਸ਼ਟੀਕਰਨ ਵਾਸਤੇ ਪੂਰਾ ਚੈੱਕ ਕਰ ਲੈਂਦੇ ਹਾਂ। ਇਹ ਦੇਖੋ, ਜਿਹੜਾ ਕੰਟੀਨਿਊਟੀ ਆ ਉਹ 1 ਸ਼ੋ ਕਰ ਰਿਹਾ, ਸਹੀ ਹੈ। ਜਿਹੜਾ ਜੈਂਪਰ ਹੈਗਾ ਆਪਣਾ ਉਹ ਗਰਾਊਂਡ ਦਾ ਹੈਗਾ। ਇਸ ਗਰਾਊਂਡ ਵਾਇਰ ਤੋਂ ਆਪਾਂ ਜਿਹੜੀ ਹੈਗੀ ਆ ਹਰੀ ਤਾਰ ਲਗਾ ਲੈਣੀ। ਹਰੀ ਤਾਰ ਗਰਾਊਂਡ ਤੋਂ ਲਾ ਕੇ ਫਿਰ ਆਪਾਂ 3 ਤਾਰਾਂ ਜਿਹੜੀਆਂ ਬਾਹਰ ਕੱਢ ਲਾਂਗੇ। ਇਹ ਦੇਖੋ ਜੀ, ਇਹ ਹੋ ਗਿਆ ਆਪਣਾ ਗਰਾਊਂਡ। ਬਸ ਤਾਰਾਂ ਜ਼ਰੂਰ ਧਿਆਨ ਨਾਲ ਲਗਾ ਲਓ ਤਾਂ ਕਿ ਕੋਈ ਭੁਲੇਖਾ ਨਾ ਪਵੇ ਜਾਂ ਉਤਰੇ ਨਾ। ਇਹ ਜਿਹੜੀ ਸਾਈਡ ਤੇ ਝਰੀ ਉਹਦੇ ਵਿੱਚ ਦੀ ਆਪਾਂ ਤਾਰਾਂ ਬਾਹਰ ਕੱਢ ਦਾਂਗੇ ਜੀ। ਤੁਸੀਂ ਆਪਣੇ ਸੁਭਾਅ ਤੋਂ ਵਾਕਫ ਤੋਂ ਸਾਫ਼ ਸੁਥਰੀ ਵੀਡੀਓ ਹੈ ਵੀਰੇ, ਕੋਈ ਫੇਕ ਨਹੀਂ। ਇਹ ਮੇਰਾ ਪਹਿਲਾਂ ਦਾ ਪ੍ਰੋਜੈਕਟ ਕੀਤਾ ਵਾ, ਬਹੁਤ ਵਧੀਆ ਚੱਲਦਾ, ਤਾਂ ਹੀ ਆਪਾਂ ਵੀਰਾਂ ਨਾਲ ਸਾਂਝਾ ਕਰ ਰਹੇ ਹਾਂ। ਬਹੁਤ ਵੀਰਾਂ ਦੇ ਫੋਨ ਆਉਂਦੇ ਸੀ ਕਾਰ ਐਂਪ ਨੂੰ ਅਸੀਂ ਘਰੇ ਕਿਸ ਤਰ੍ਹਾਂ ਚਲਾਈਏ। ਇਹ ਦੇਖੋ, ਇਹ ਹਰੀ ਤਾਰ ਜਿਹੜੀ ਹੈਗੀ ਆਪਾਂ ਕੱਢ ਕੇ ਦੁਬਾਰਾ ਉੱਤੋਂ ਦੀ ਲਗਾ ਦਿੰਦੇ ਹਾਂ। ਇਹਨਾਂ ਨੂੰ ਟਾਈ ਲੋਕ ਲਗਾ ਦਿਓ ਤਾਂ ਕਿ ਦੇਖਣ ਨੂੰ ਇੱਕ ਤਾਂ ਤਾਰ ਟੁੱਟੇ ਨਾ, ਇੱਕ ਖਿੱਚੀ ਨਾ ਜਾਵੇ, ਵਧੀਆ ਢੰਗ ਨਾਲ ਕੰਮ ਦਾ ਪਤਾ ਲੱਗ ਸਕੇ। ਕਿਉਂ ਵੀਰੇ, ਪ੍ਰੋਜੈਕਟ ਬਣਾਉਣਾ ਬਹੁਤ ਸੌਖਾ ਹੈ,
ਪਰ ਉਹਦੇ ਵਿੱਚ ਸਫਾਈ ਲਿਆਉਣੀ ਬਹੁਤ ਔਖੀ ਆ। ਸਫਾਈ ਨਾਲ ਕੰਮ ਕਰਾਂਗੇ ਦੇਖਣ ਨੂੰ ਸੋਹਣਾ ਲੱਗੂਗਾ, ਲਾਈਫ ਜ਼ਿਆਦਾ ਬਣੂਗੀ। ਹੁਣ ਤੁਸੀਂ ਆਪਣੇ ਐਂਪਲੀਫਾਇਰ ਦੇਖਦੇ ਹੀ ਆ, ਬਹੁਤ ਸਾਰੇ ਵੀਰ ਪਿਆਰ ਦਿੰਦੇ ਆ ਵੀ ਹਾਂ ਵਾਕਈ ਕੰਮ ਸਫਾਈ ਨਾਲ ਹੋਇਆ। ਕਿਉਂ ਕੰਮ ਕਰਨ ਨੂੰ ਤਾਂ ਕੰਮ ਹਰ ਬੰਦਾ ਕਰੀ ਜਾਂਦਾ, ਕੰਮ ਸ਼ੌਂਕ ਨਾ ਕਰੋ ਜਿਹੜਾ ਕਰਨਾ। ਆਪਾਂ ਇਹਦੇ ਹੱਕ ਦੇ ਵਿੱਚ ਚੀਜ਼ ਵਧੀਆ ਲੱਗੇ, ਸਾਫ਼ ਸੁਥਰੀ ਲੱਗੇ, ਠੀਕ ਆ। ਬਾਕੀ ਪੜ੍ਹਾਈ ਦੇ ਵਿੱਚ ਵੀ ਆਪਾਂ ਜਿਹੜੇ ਪੜ੍ਹਨ ਵਾਲੇ ਆ, ਚਲੋ ਖੈਰ ਸਾਡਾ ਤਾਂ ਕੰਮ ਹੀ ਉਹਨਾਂ ਕੁ ਸੀ, ਨਹੀਂ ਉਹਨਾਂ ਧਿਆਨ ਦਿੱਤਾ ਗਿਆ, ਪਰ ਕੰਮ ਸਾਫ਼ ਸੁਥਰੀ ਲਿਖਾਈ ਉਹਦੇ ਵੀ ਆਪਾਂ ਨੂੰ ਨੰਬਰ ਮਿਲਦੇ ਆ। ਇਸੇ ਤਰ੍ਹਾਂ ਹੀ ਆਪਾਂ ਕੰਮ ਸਾਫ਼ ਸੁਥਰਾ ਕਰਾਂਗੇ ਤਾਂ ਉਹ ਦੇਖਣ ਨੂੰ ਬਹੁਤ ਵਧੀਆ ਲੱਗਦਾ ਜੀ। ਟਾਈ ਲੋਕ ਲਗਾ ਦਿੰਦੇ ਆ, ਫ੍ਰੀ ਨਿਕਲ ਗਿਆ ਜੀ ਇੱਕ ਲੋਕ ਐਣੀਆਂ ਦਾ। ਇਹ ਦੇਖੋ ਉਸ ਤੋਂ ਉੱਪਰ ਇੱਕ ਟਾਈ ਲੋਕ ਹੋਰ ਲਗਾਤਾ। ਹੁਣ ਆਪਾਂ ਇਹਨੂੰ ਟਾਈ ਲੋਕ ਜਿਹੜੇ ਫਾਲਤੂ ਆ ਉਹਨਾਂ ਨੂੰ ਕੱਢ ਦਾਂਗੇ। ਇੱਕ ਹੋਰ ਲਗਾ ਦਿੰਦੇ ਆ ਤਾਂ ਕਿ ਤਾਰ ਅੰਦਰੋਂ ਜ਼ਿਆਦਾ ਖਿੱਚ ਨਾ ਪਵੇ। ਇਹ ਦੇਖੋ ਠੀਕ ਆ। ਹੁਣ ਜਿੰਨਾ ਮਰਜ਼ੀ ਬਾਹਰੋਂ ਤਾਰ ਖਿੱਚੀ ਹੈਗੀ, ਤਾਰ ਉਖੜੂਗੀ ਨਹੀਂ। ਹੁਣ ਆਪਾਂ ਇਹਦਾ ਟੌਪ ਜਿਹੜਾ ਹੈਗਾ ਸਪਲਾਈ ਦੇ ਕੇ ਦੇਖਦੇ ਹਾਂ ਜੀ। ਪਹਿਲਾਂ ਸਭ ਤੋਂ ਪਹਿਲਾਂ ਇਹਨੂੰ ਜਿਹੜੀ ਹੈਗੀ ਹੈ ਤਾਰਾਂ ਦੇ ਵਿੱਚ ਆਪਣੀ ਸਪਲਾਈ ਆਉਣੀ ਚਾਹੀਦੀ ਹੈ, ਉਹ ਆਪਾਂ ਚੈੱਕ ਕਰਦੇ ਹਾਂ। ਪਹਿਲਾਂ ਇਹਨੂੰ 12 ਵੋਲਟ ਜਿਹੜੀ ਹੈਗੀ ਹੈ ਸਪਲਾਈ ਉਹ ਦੇ ਦਿੰਦੇ ਐਂਪ ਨੂੰ। ਫਿਰ ਇਹਦੇ ਵਿੱਚ ਆਪਾਂ ਸਪਲਾਈ ਚੈੱਕ ਕਰਾਂਗੇ ਕਿੰਨੇ ਵੋਲਟੇਜ ਆਉਂਦੇ ਪਏ ਆ, ਆਪਣੇ ਕਨੈਕਸ਼ਨ ਕਿਸ ਤਰ੍ਹਾਂ ਸਹੀ ਹੋਏ ਆ, ਨੈਗੇਟਿਵ ਆ, ਪੋਜ਼ੀਟਿਵ ਆ, ਉਹਦੇ ਬਾਰੇ ਆਪਾਂ ਚੈੱਕ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹਦੀ ਜਿਹੜੀ ਤਾਰ ਉਹ ਲਗਾ ਦਿੰਦੇ ਹਾਂ। ਥੋੜ੍ਹਾ ਜਿਹਾ ਕੈਮਰੇ ਦੀ ਪ੍ਰੋਬਲਮ ਆ, ਮੇਰੇ ਕੈਮਰਾ ਸਟੈਂਡ 'ਚ ਫਿੱਟ ਆ, ਜ਼ਿਆਦਾ ਸਾਫ਼ ਸੁਥਰੀ ਵੀਡੀਓ ਨਹੀਂ ਬਣਾ ਪਾਈ, ਉਹਦੇ ਲਈ ਮਾफ़ੀ। ਕਿਉਂ ਇਕੱਲੇ ਬੰਦੇ ਤੋਂ ਕੰਮ ਕਰਨਾ ਬਹੁਤ ਔਖਾ, ਕੈਮਰੇ ਨੂੰ ਟਿਕਾਉਣਾ, ਕੰਮ ਕਰਨਾ, ਤੁਸੀਂ ਸਮਝਦੇ ਹੋ। ਇਹ ਗਰਾਊਂਡ ਆ ਜੀ, ਜਿਹੜਾ ਹਰਾ ਇਹ ਦੇਖੋ ਪੋਜ਼ੀਟਿਵ 25 ਵੋਲਟ ਜਿਹੜੀ ਸਪਲਾਈ ਪੋਜ਼ੀਟਿਵ ਆ ਰਹੀ, ਇਹ 25 ਨੈਗੇਟਿਵ ਆ ਰਹੀ, ਠੀਕ ਹੈ ਜੀ। ਹੁਣ ਆਪਾਂ ਇਸ ਚੀਜ਼ ਨੂੰ ਸਪਲਾਈ ਜਿਹੜੀ ਆਪਣੇ ਕੋਲ ਐਂਪਲੀਫਾਇਰ ਦੀ ਬਣ ਚੁੱਕੀ ਹੈ। ਜੇ ਆਪਾਂ ਬਾਹਰੋਂ ਵੀ ਉੱਥੋਂ ਸਪਲਾਈ ਦੇ ਦਾਂਗੇ ਤਾਂ ਬਾਹਰੋਂ ਸਪਲਾਈ ਜਾ ਵੜੂਗੀ। ਜੇ ਆਪਾਂ ਸਪਲਾਈ ਇਹਨੂੰ ਬਿਜਲੀ 'ਤੇ ਚਲਾਉਣਾ, ਬਿਜਲੀ 'ਤੇ ਚੱਲ ਪਊਗਾ। ਜੇ ਆਪਾਂ ਬੈਟਰੀ 'ਤੇ ਚਲਾਉਣਾ ਤਾਂ ਬੈਟਰੀ 'ਤੇ ਵੀ ਚੱਲ ਪਊਗਾ, ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਊਗੀ। ਹੁਣ ਆਪਾਂ ਜਾਣਦੇ ਇਹਨੂੰ ਚਲਾਉਣਾ ਕਿਵੇਂ ਆ, ਠੀਕ ਹੈ ਜੀ। ਹੁਣ ਇਹ ਆਪਣੇ ਕੋਲ ਜਿਹੜਾ ਐਂਪ ਹੈਗਾ ਇਹ ਪੂਰਾ ਓਕੇ ਹੋ ਚੁੱਕਾ। ਹੁਣ ਆਪਾਂ ਇਹਦਾ ਦੂਸਰਾ ਫੰਕਸ਼ਨ, ਦੂਸਰਾ ਜਿਹੜਾ ਸੈਕਸ਼ਨ ਆ ਉਹ ਲੈ ਕੇ ਆਵਾਂਗੇ। ਇਹਨੂੰ ਆਪਾਂ ਟੌਪ ਉਤਾਰ ਦਿੰਦੇ, ਲਗਾ ਵੀ ਦਿੰਦੇ ਹਾਂ, ਕੋਈ ਚੱਕਰ ਨਹੀਂ ਗਾ। ਇਹਨੂੰ ਆਪਾਂ ਕਰ ਦਿੰਦੇ ਸਾਈਡ 'ਤੇ। ਹੁਣ ਜਿਹੜਾ ਆਪਣਾ ਦੂਸਰਾ ਫੰਕਸ਼ਨ ਹੈਗਾ, ਦੂਸਰਾ ਸੈਕਸ਼ਨ ਹੈਗਾ ਜੀ, ਹੁਣ ਇਹਨੂੰ ਇੱਕ ਟਾਈ ਲੋਕ ਲਗਾਈ ਦਿਓ ਤਾਂ ਕਿ ਤਾਰ ਅੰਦਰੋਂ ਨਾ ਜਾ ਸਕੇ। ਦੂਸਰਾ ਆਪਣਾ ਸੈਕਸ਼ਨ ਬਣਦਾ ਹੈਗਾ ਇਹਨੂੰ ਚਲਾਉਣ ਦਾ, ਬਿਜਲੀ 'ਤੇ ਕਿਸ ਤਰ੍ਹਾਂ ਚਲਾਉਣਾ। ਉਹਦੇ ਵਾਸਤੇ ਆਪਾਂ ਨੂੰ ਲੋੜ ਪਊਗੀ ਇੱਕ ਟਰਾਂਸਫਾਰਮ ਦੀ। ਟਰਾਂਸਫਾਰਮ ਆਪਾਂ ਕਿਹੜਾ ਲੈਣਾ, ਠੀਕ ਹੈ ਜੀ। ਚਲੋ ਇਹ ਆਪਾਂ ਕਰਤਾ ਪਾਸੇ। ਇਹ ਆ ਟਰਾਂਸਫਾਰਮ ਦੀ। ਟਰਾਂਸਫਾਰਮ ਦੀ ਸਪਲਾਈ ਹੈਗੀ 24024 ਔਰ 12 ਵੋਲਟ। ਇਹ ਆਪਾਂ ਨੂੰ ਦੋਨਾਂ ਸਪਲਾਈਆਂ ਦੀ ਲੋੜ ਪਊਗੀ ਜੇ ਆਪਾਂ ਇਹਨੂੰ ਬਿਜਲੀ 'ਤੇ। ਮੈਂ ਇਹ 5 ਐਂਪੀਅਰ ਦਾ ਲਿਆ। ਜੇ ਆਪਾਂ ਜ਼ਿਆਦਾ ਟਾਈਮ ਚਲਾਉਣਾ ਤਾਂ 7.5 ਜਾਂ 10 ਐਂਪੀਅਰ ਦਾ ਵੀ ਲਗਾ ਸਕਦੇ ਹਾਂ। ਇਹ ਤਿੰਨੇ ਤਰ੍ਹਾਂ ਸਿੱਧੀਆਂ ਨਹੀਂ ਲੱਗਣੀਆਂ ਜੀ, ਵੀਡੀਓ ਕਾਫੀ ਲੰਬੀ ਹੁੰਦੀ ਜਾਂਦੀ ਹੈ। ਇਹਦੇ ਬਾਰੇ ਇੱਕ ਵੀਡੀਓ ਆਪਾਂ ਅਗਲੇ ਦਿਨ ਜਾਂ ਰੁਕ ਕੇ ਬਣਾਵਾਂਗੇ, ਕਿਸ ਤਰ੍ਹਾਂ ਉਹਦਾ ਸਰਕਟ ਆ। ਉਹ ਵੀਡੀਓ ਅਗਲੀ ਵੀਡੀਓ ਪਾਰਟ 2 ਦੇ ਵਿੱਚ ਦੇਖੋ। ਵੀਡੀਓ ਇਸ ਤਰ੍ਹਾਂ ਦਾ ਉਹ ਪੂਰਾ ਸੈਕਸ਼ਨ ਬਣਨਾ ਜੀ, ਡਬਲ ਡਾਈਟ ਲੱਗ ਕੇ ਬਣਨਾ ਹੈ। ਫਿਲਟਰ ਵੀ ਲੱਗਣਗੇ, ਡਬਲ ਡਾਈਟ ਵੀ ਲੱਗੂਗਾ। ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਪੂਰੀ ਵੀਡੀਓ ਬਣਾਵਾਂਗੇ। ਧੰਨਵਾਦ ਵੀਰੋ।